सतनाम श्री वाहे गुरु जी, सूरा सो पहचानिए सूरा सो पहचानिए जो लरे दीन कहे दो पुरजा पुरजा कट मरे कबहू ना छाटे खेत सगल द्वार को छोड़ के सगल द्वार को छोड़ के कहो तुहारो द्वार गोविंद दास तुहार और निकी होली मम होला और निकी होली मम होला कहो कृपा नित बचन अमोला आनंद गुणी निधान गुरु गरीब निवास जी आनंद गुणी निधान आनंद गुणी निधान गुरु गरीब निवास जी बोलना जी सतनाम सतनाम श्री वाहे गुरु महले दिया तेनू ने मुबारक तेनू ने मुबारक जी तेनू ने मुबारक नवा रंग चढ़े दिया तेनू ने मुबारक मुबारक जी तेनू ने मुबारक ते महले दिया तेनू ने मुबारक तेनू ने मुबारक जी तेनू ने मुबारक नवा रंग चढ़े दिया तेनू ने मुबारक तेनू ने मुबारक जी तेनू ने मुबारक तेनू बख्शी बख्शे उम्र लमेरी देख तेरे सीस ते चला चढ़ती कला रहे खालसा तेरी जुगो जुग चढ़ती कला रहे खालसा तेरी जुगो जुग चढ़ती कला
ਜੇਸ਼ ਜੀ ਨੇ ਪਹੁਲ ਭੁਲਾਈਏ, ਪਹੁਲ ਭੁਲਾਈਏ ਜੀ, ਪਹੁਲ ਭੁਲਾਈਏ, ਮੁਰਦੇ ਸ਼ਰੀਰਾਂ ਵਿੱਚ ਫੇਰ ਜਿੰਦ ਪਾਈਏ, ਫੇਰ ਜਿੰਦ ਪਾਈਏ ਜੀ, ਫੇਰ ਜਿੰਦ ਪਾਈਏ, ਗੁਰੂ ਦਸ਼ਮੇਸ਼ ਜੀ ਨੇ ਪਹੁਲ ਭੁਲਾਈਏ, ਮੁਰਦੇ ਸ਼ਰੀਰਾਂ ਵਿੱਚ ਫੇਰ ਜਿੰਦ ਪਾਈਏ, ਜੜੇ ਮੌਤ ਨੂੰ ਤੈਨੂੰ ਵੇਖ ਖਾਲਸਾ ਘਮੇਰੀ, ਉਹ ਕਹਿੰਦੇ ਜਿਹਨੂੰ ਚੰਦਰੀ ਬੁਲਾ ਚੜ੍ਹਦੀ ਕਲਾ, ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ, ਚੜ੍ਹਦੀ ਕਲਾ, ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ। ਤੇਰਾ ਹੌਸਲਾ ਹੌਸਲਾ ਜੋਸ਼ ਦਲੇਰੀ, ਉਹ ਥੰਮ ਦਿੱਤੀ ਬੈਰੀ ਦੇ ਹੱਲਾ, ਚੜ੍ਹਦੀ ਕਲਾ, ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ, ਚੜ੍ਹਦੀ ਕਲਾ, ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ। ਤੂਫਾਨ ਹਨੇਰੀ ਤੂੰ ਦੀਵਾ ਦਿੱਤਾ ਸੀ ਸਾਜਗਾ, ਚੜ੍ਹਦੀ ਕਲਾ, ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ, ਚੜ੍ਹਦੀ ਕਲਾ, ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ, ਚੜ੍ਹਦੀ ਕਲਾ, ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ, ਚੜ੍ਹਦੀ ਕਲਾ, ਰਹੇ ਖਾਲਸਾ ਤੇਰੀ ਜੁਗੋ ਜੁਗ ਚੜ੍ਹਦੀ ਕਲਾ। ਰਾਜਨ ਰਾਜ ਪਾਨਨ ਪਾਨ ਦੀਵਾਨ ਦੇਵ ਉਪਮਾ ਮਹਾਨ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬੋ ਭਾਂਤ ਬਚਾਵੈ, ਸੱਤਰ ਅਨੇਕ ਚਲਾਬਤ ਕਹਾਵ ਤਉ ਤਨ ਏਕ ਨ ਲਾਗਨ ਪਾਵੈ, ਰਾਖਤ ਹੈ ਆਪਣੋ ਕਰਦੈ ਕਰ ਪਾਪ ਸਮੂਨਾ ਭੇਟ ਨ ਪਾਵੈ, ਔਰ ਕੀ ਬਾਤ ਕਹਾਂ ਕਹਿਤੋ ਸੋ ਸੋ ਪੇਟ ਹੀ ਕੇ ਪੱਟ ਬੀਜ ਬਚਾਵੇ, ਧੰਨ ਧੰਨ ਜੁਗ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਬਾਣੀ ਕੇ ਬੋਹਿਤ ਕਲ ਜੁਗ ਕੇ ਜਹਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਗੋਦ ਦੇ ਅੰਦਰ ਅਦਬ ਸਤਿਕਾਰ ਦੇ ਨਾਲ ਜੁੜ ਕੇ ਬੈਠੇ ਹੋ ਤੇ ਹੋਲੇ ਮਹੱਲੇ ਦਾ ਪਾਵਨ ਪਵਿੱਤਰ ਦਿਹਾੜਾ ਮਨਾ ਰਹੇ ਹੋ। ਮੇਰੇ ਤੋਂ ਪਹਿਲਾਂ ਪੰਥ ਦੇ ਮਹਾਨ ਕੀਰਤਨੀਏ ਆਪ ਜੀ ਨੂੰ ਮਿੱਠੀਆਂ ਸੁਰੀਲੀਆਂ ਆਵਾਜ਼ਾਂ ਦੇ ਨਾਲ ਗੁਰਬਾਣੀ ਕੀਰਤਨ ਦੇ ਨਾਲ ਨਿਹਾਲ ਕਰਕੇ ਗਏ ਆ। ਆਓ ਜ਼ਿਕਰ ਕਰੀਏ ਪੰਥ ਦੇ ਮਾਲਕ ਦਾ, ਜ਼ਿਕਰ ਕਰੀਏ ਉਸ ਬਾਜਾਂ ਵਾਲੇ ਤਾਜਾਂ ਵਾਲੇ ਤਖਤਾਂ ਵਾਲੇ ਦਾ, ਕਿਉਂਕਿ ਜਿਹਨਾਂ ਦਸ਼ਮੇਸ਼ ਪਿਤਾ ਪਿਤਾ ਦਿੱਲੀ ਵਾਰ ਦਾ ਤੂੰ ਤਿਲਕ ਅਤੇ ਜੰਝੂ ਦੱਸ ਕਿਸਨੇ ਬਚਾਉਣਾ ਸੀ, ਜਿਨ੍ਹਾਂ ਦਸ਼ਮੇਸ਼ ਪਿਤਾ ਸਾਜ ਦਾ ਪਿਆਰੇ ਪੰਜ ਕੰਗਾ ਕੜਾ ਗਾਤਰਾ ਸ਼ਹਿਰਾ ਕਿਨੇ ਪਾਉਣਾ ਸੀ, ਜਿਨ੍ਹਾਂ ਦਸ਼ਮੇਸ਼ ਪਿਤਾ ਪਾਰ ਦਾ ਦੁਲਾਰੇ ਚਾਰ ਤੇ ਮਾਛੀ ਬਾੜੇ ਜੰਗਲ ਚ ਜੇ ਕਿਨੇ ਸੋਹਣਾ ਸੀ, ਕੋਈ ਮੰਦਰ ਸ਼ਬਾਲਾ ਗੁਰੂ ਦੁਆਰਾ ਮੂਲ ਨਾ ਨਜ਼ਰ ਆਉਂਦਾ, ਕਿਸੇ ਰਾਗੀ ਢਾਡੀ ਨੇ ਨਾ ਸਟੇਜ ਉੱਤੇ ਗਾਉਣਾ ਸੀ। ਇਹ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਰਪਾ। ਸੰਗਤ ਜੀ, ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਤੇ
नरेंद्र मोदी ना बैठा हुंदा, जे गुरु गोबिंद सिंह साहिब अपना सरबंस इस देश तो कुर्बान ना कर दे। क्योंकि ना कहूं अब की, ना कहूं तब की, बात कहूं मैं जब की, अगर ना होते गुरु गोबिंद सिंह तो आज सुनत होती सब की। संगत जी ए देश देश ना हुंदा अगर मेरा बापू दशमेश ना हुंदा। क्योंकि गुलामी भोग रही सी जनता, ते मर्द कहते गुलामी वर्गी लानत कोई नहीं, स्वतंत्रता वर्गी शान कोई नहीं, आजादी विच किसे दे दिल नूं तंगी नहीं हुंदी, गुलामी खुशी दे रंगा च रंगी नहीं हुंदी। वतन दे आशकां ने इस गल नूं सिद्ध कीता है कि गुलामी दे यारो रब दी भी चंगी नहीं हुंदी। ते मर्द कहते जजन भजन मम खालसा, खालसा पूज बेजोग दास गोबिंद सिंह, फतह खालसा दर्स परस मिटे सोग। संगत जी मार्ज कहते आत्मा ग्रंथ में शरीर मेरा पंथ में, जे मेरे ददारे करने हैं मेरे पंथ चो होणगे। ओ गुरु गोबिंद सिंह साहिब, शायर कहता महाबली तपस्वी वीर योद्धा, पिता पंथ दा एक अकाल दा पुत, मां गुजरी दे दुध दी महाशक्ति, मुड़के जमना नहीं कोई ओदे नाल दा पुत। ते धन गुरु गोबिंद सिंह साहिब जिन्हां ने खालसा पंथ साजिया। अ दिल्ली दा चांदनी चौक जिथे धन गुरु तेग बहादुर साहिब, ये तिलक और जंजू कायम है एक रहमत कादर का सदका, ये पत और पर्दे कायम है एक धर्म की चादर का सदका। कोई माने या ना माने पर ये दिल्ली अब तक बोल रही, मंदिरों के चंडे झूल रहे गुरु तेग बहादुर का सदका। तिलक जंजू राखा प्रभता का, किन्नो बड़ो कलू में साका, धर्म हित साका जिन किया शीश दिया पर सरना दिया। ते उधर आनंदा दी पुरी जिथे धन गुरु गोबिंद सिंह साहिब उन्होंने कहा सी, चूंकार अज हम हील ते दर गुडस, हलाल अस्त बुरदन बा शमशीर दस, अस किरपान खंडो खड़ तुपक तबर अरतीर, सैफ सरोही सहती यह है हमारे पीर। मर्द कहते जैतिया हुण मैं नागा नूं पावांगा तीरां दे अगे, मैं बिजली ने चारू शमशीरां दे अगे, टुट्टी गरीबां दी किस्मत नूं जोड़ा एक धार अगे भाई धारा नूं रोड़ा, सतलुज दे पानी विच पाके पतासे इन्हां मोयां दे मूंह ते लाउणी मैं हासे, जेड़े कम रह गए कलम तो अधूरे हुण करांगा मैं तलवार नाल पूरे, मैं राणा रंग पैणा विच पैणा बरतावां, तकड़ी वाले हत्थां विच तेगां पकड़ावां, चिड़ियां दे कोलों मैं बाजां नूं तड़ावां, सभा लख वैरी नाल इक नूं लड़ावां, तबे गोबिंद सिंह नाम कहावां। आ दुनिया हुंदी आ सारी प्यार चों पैदा, मर्द कहिंदे मैं करांगा बंदे तलवार तों बिना, उन्हां जो कहा करके विखाया, उन्हां खंडे दी धारों जन्म दे के मौतों परे साडा ला दित्ता डेरा, अमृत छका के अमर कीता सानू हनेरे चों कढ़िया, विखाया सवेरा फड़ाया हमेशा ली बाणी दा पल्ला ते बजर करीदा तों बचना सिखाया, रख के तली दे उत्ते उत्ते गांधियां धारां ते नचना सिखाया, जे किते शांति विखाउणी भी पै जाए सानू बंद बंद अपना कटाउणा भी आउंदा, जे किते लोड़ पै जाए वीरता दी बिना सिरां तों लड़ के विखाउणा भी आउंदा, इक करदन दे खुंडियां रंबी दियां तर धड़कदे नहीं कदे खोपर ना होंदे, लै जे कोई खो के गैरां दे डोले ए रोटी दी बुरकी भी मुंह विच नहीं पौंदे, चढ़ आवे हिंद ते कोई नादर दा चाचा ए गैरां दीआं लुट्टां नूं रोकण लई बणिआ, मैली अखे जे वल वेखे भई फिर आक सुन उन्हां दीआं ताड़ां ते ठोकण लई बणिआ, ए पंथ जिउंदा रिहा है जिउंदा रहेगा, ए कड़कदा रिहा है कड़कदा रहेगा, ए कलियां तों कोमल पत्थरां तों करड़ा गड़कदा बड़कदा खड़कदा रहेगा, ए दुखां सुखां जंगलां च मंगलां च रोड़ां च रकणां च बंजरां तखणां च कड़ियां च मियां सरांदियां च मुश्किल दी घड़ी विच चमकौर दी घड़ी विच सदा चढ़दी कला च रिहा ते चढ़दी कला च रहेगा, पूजवे जोग ना और है दूसर एक गोपाल गोपाल करेंगे, लोक सुखी पर लोक खला अकाल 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 करेंगे। आओ महाराज दे पंथ दीआं गुंजां पै रहीआं, ए गुरु गोबिंद सिंह साहिब जिथे खालसा पंथ साजिया, जिथे दुनिया खेड़दी सी होली, मार्ज कहिंदे औरन की होली मम होला, कहियो कृपा नेता बचन अमोला, कलगी धर दे खालसे
दुनिया खेड़ दिया रंगा दे नाल होली, पर मेरे महाराज दे पुत तीरा तलवारा दे नाल उन्ने जिया बरसियां दे नाल खेड़ दिया होला दे महला, क्योंकि होला अरबी भाषा का शब्द है जिहदा अर्थ है हमला महला, ओ फारसी भाषा का शब्द जिहदा मतलब है ओ थां ओ टिकाणा जिथे हमला करन तों बाद टिकाणा कीता जावे। ते संगत जी कलगीधर महाराज उन्होंने इस जनता नूं गुलामी तों आजाद करवाया। महाराज ने कहा सी यू गिव मी ब्लड एंड आई गिव यू फ्रीडम, तुसी मैनूं सीस दिओ मैं तुहानूं सरदारियां देंगा, ओ सरदारियां जिहड़ियां रहिंदी दुनिया तक अमर रहिणगियां। ते संगत जी धन गुरु गोबिंद सिंह साहिब ओ कहिंदे आ आगे आबत सिंह जो पावे वाहे गुरु जी की गद के फतेह बुलावे। गद दे कौन आ? गद दे बब्बर शेर। कलगीधर ने बब्बर शेर बनाया, बब्बर शेरां दे हिस्से गजना आया, क्योंकि जेड़ा फतेह दे नाल प्यार करदा उहदी आत्मा फतेह है पा जांदी, फतेह बुलाउण तों करे संकोच जेड़ा उहनूं फतेह है फतेह बुला जांदी। फतेह दी सदा जग ते जित हुंदी, ओह सदा संगत दे नाल ही पाई दीए। जदों मेरे बापू दी गोद च आईए उदों ढिल्ली नहीं पई, उदों गज के फतेह बुलाई दीए। आओ दिल्ली वालिओ बहुत चढ़दी कला दे अंदर इस समागम लिखे गए आ, ते चढ़दी कला दे अंदर ਤੁਹਾਡੀਆਂ ਗੁੰਜਾਂ ਆਨੰਦਪੁਰ ਸਾਹਿਬ ਤੱਕ ਜਾਣੀਆਂ ਚਾਹੀਦੀਆਂ। ਗੁੰਜਾਂ ਪਾਇਓ ਕਲਗੀਧਰ ਦਸ਼ਮੇਸ਼ ਪਿਤਾ ਨੂੰ, ਦੋਨੋਂ ਹੱਥ ਜੋੜ ਕੇ ਗੱਜ ਕੇ ਫਤਿਹ ਗਜਾਇਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜਿਨ੍ਹਾਂ ਨੇ ਆਨੰਦਾਂ ਦੀ ਪੁਰੀ ਨੂੰ ਅਲਵਿਦਾ ਵੀ ਕਿਹਾ। ਉਸ ਵੇਲੇ ਪੁੱਛਿਆ ਸੀ ਆਨੰਦਾਂ ਦੀ ਪੁਰੀ ਨੇ ਕਿਉਂ ਜੀ ਕਿਤ ਵੱਲ ਜਾ ਰਹੇ ਹੋ, ਹੋਇਆ ਕਿ ਕਸੂਰ ਸਾਹਿਬਾ ਸਾਥੋਂ ਮੁਖੜਾ ਛਪਾ ਰਹੇ ਹੋ। ਮਹਾਰਾਜ ਕਹਿੰਦੇ ਆਨੰਦਾਂ ਦੀ ਇਹ ਪੁਰੀਏ ਤੇਰਾ ਕੋਈ ਵੀ ਕਸੂਰ ਨਹੀਂ, ਪਰ ਸਾਡਾ ਇੱਥੇ ਰਹਿਣਾ ਹੁਣ ਉਸ ਮਾਲਕ ਨੂੰ ਮਨਜ਼ੂਰ ਨਹੀਂ। ਕਹਿਣ ਲੱਗੀ ਮੁੜ ਕਦ ਵਾਪਸ ਆਵੋਗੇ ਬਿਰਹੋਂ ਦੇ ਕੁੱਠਿਆਂ ਨੂੰ, ਮੁੜ ਕਦ ਗੱਲ ਲਾਵੋਗੇ? ਮਹਾਰਾਜ ਕਹਿੰਦੇ ਅਸਾਂ ਹੁਣ ਮੁੜ ਕੇ ਨਾ ਆਉਣਾ, ਸਿੱਖੀ ਵਾਲੀ ਸ਼ਾਨ ਦੇ ਉੱਤੋਂ ਹੁਣ ਆਪਾਂ ਘੋਲ ਘਮਾਉਣਾ ਹੈ। ਪਰ ਯਾਦ ਰੱਖਿਓ ਜਦੋਂ ਮੇਰਾ ਖਾਲਸਾ, ਕਿਉਂਕਿ ਖਾਲਸੇ ਦੇ ਲਈ ਮਹਾਰਾਜ ਨੇ ਆਪਣੇ ਚਾਰੇ ਪੁੱਤ ਭੇਦ ਕਰ ਦਿੱਤੇ, ਚਾਰੇ ਪੁੱਤ ਕੁਰਬਾਨ ਕਰ ਦਿੱਤੇ। ਮਹਾਰਾਜ ਕਹਿੰਦੇ ਕੋਈ ਰੱਖਿਆ ਪੰਚਮ ਖਾਲਸਾ ਸਤਿਗੁਰ ਪੂਰਾ ਅਜੀਤ ਸਿੰਘ ਤਾਂ ਕੁਰਬਾਨ ਕੀਤੇ ਖਾਲਸਾ ਅਜਿੱਤ ਰਵੇ, ਜੁਝਾਰ ਸਿੰਘ ਤਾਂ ਕੁਰਬਾਨ ਕੀਤੇ ਖਾਲਸਾ ਜੁਝਾਰੂ ਰਵੇ, ਜੋਰਾਵਰ ਸਿੰਘ ਤਾਂ ਕੁਰਬਾਨ ਕੀਤੇ ਖਾਲਸਾ ਜੋਰਾਵਰ ਰਵੇ, ਤੇ ਫਤਿਹ ਸਿੰਘ ਤਾਂ ਕੁਰਬਾਨ ਕੀਤੇ ਹਰ ਦੀਵਾਨ ਹਰ ਮੈਦਾਨ ਮੇਰਾ ਖਾਲਸਾ ਫਤਿਹ ਪਾਵੇ। ਪਤ ਰਾਖੀ ਗੁਰਪਾਰ ਬ੍ਰਹਮ ਤਜ ਪ੍ਰਪੰਚ ਮੋਹ ਬੇਕਾਰ, ਨਾਨਕ ਸੋ ਅਰਾਧੀ ਹੈ ਅੰਤ ਨਾ ਪਾਰਾਵਾਰ, ਸਜੈ ਜੋ ਦੁਮਾਲਾ ਛੁੱਟੇ ਖੂਬ ਫਰਰਾ, ਅੱਜ ਵਸੋਹੇ ਚੱਕਰ ਖੰਡੇ ਤੋੜੇ ਵਾਲਾ। ਗੁਰੂ ਜੀ ਨੇ ਫਤਿਹ ਸਿੰਘ ਜੀ ਕੋ ਬੁਲਾਇਆ, ਚੱਲੇ ਗੋ ਜੈਸਾ ਪੰਥ ਐਸਾ ਮੁੱਖ ਸੇ ਲਾਇਆ। ਕੀ ਆਖਿਆ? ਹਮ ਅਕਾਲੀ ਸਭ ਕੇ ਬਾਲੀ, ਹਮਰਾ ਪੰਥ ਨਿਆਰਾ ਹੈ, ਦੀਨ ਮਜ਼ਬ ਕਾ ਜੁੱਤ ਜੋ ਕਿੰਨਾ, ਖੰਡਾ ਫੜਿਆ ਉਹ ਧਾਰਾ ਹੈ, ਸ਼ਈ ਮਈ ਮਾਰ ਸਭ ਦੂਰ ਕਿੰਨੀ, ਸਲੋਤਰ ਫੜਿਆ ਕਰਾਰਾ ਹੈ, ਗਗਨ ਮੰਡਲ ਮੇ ਬੁੰਗਾ ਹਮਾਰਾ ਮਹਾਕਾਲ ਰਖਵਾਰਾ ਹੈ, ਸਿਰ ਪਰ ਮੁਕਟ ਮੁਕਟ ਪਰ ਚੱਕਰ ਆਇਆ ਅਜਬ ਲਾਰਾ ਹੈ, ਨਾਨਕ ਗੁਰੂ ਗੋਬਿੰਦ ਸਿੰਘ ਜੀ ਤੁਧ ਆਗੈ ਸੀਸ ਹਮਾਰਾ ਹੈ, ਲੱਟ ਫਟ ਫਰੇ ਸਜ ਰਹੇ ਸ਼ਬਦਨ ਕੀ ਭਈ ਚਨਕਹਾਰ, ਪ੍ਰਗਟੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਿਨ ਸਭ ਕੁੱਲ ਲਿਆ ਉਧਾਰ। ਮਹਾਰਾਜ ਕਹਿੰਦੇ ਜਦੋਂ ਮੇਰਾ ਖਾਲਸਾ ਇੱਥੇ ਆ ਕੇ ਤੀਰਾਂ ਤਲਵਾਰਾਂ ਤੇ ਨੱਚੇਗਾ, ਜਦੋਂ ਮੇਰਾ ਖਾਲਸਾ ਆਨੰਦਾਂ ਦੀ ਪੁਰੀ ਦੇ ਉੱਤੇ ਉਹ ਹੋਲਾ ਤੇ ਮਹੱਲਾ ਖੇਡੇਗਾ, ਮੇਰੇ ਖਾਲਸਿਆਂ ਦੇ ਵਿੱਚੋਂ ਮੇਰੇ ਦਿਦਾਰੇ ਹੋਇਆ ਕਰਨਗੇ। ਤੇ ਸੰਗਤ ਜੀ ਅੱਜ ਆਨੰਦਾਂ ਦੀ ਪੁਰੀ ਦੇ ਉੱਤੇ ਹੋਲੇ ਮਹੱਲੇ ਦਾ ਪਾਵਨ ਪਵਿੱਤਰ ਦਿਹਾੜਾ ਬੜੀ ਸ਼ਰਧਾ ਤੇ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ, ਤੇ ਇੱਥੇ ਵੀ ਆਪ ਪ੍ਰਬੰਧਕ ਜਨਾਂ ਵੱਲੋਂ ਬਹੁਤ ਹੀ ਸਤਿਕਾਰਯੋਗ ਭਾਈ ਜਸਪ੍ਰੀਤ ਸਿੰਘ ਜੀ ਜਿਨ੍ਹਾਂ ਵੀਰਾਂ ਦਾ, ਆਪ ਪ੍ਰਬੰਧਕ ਜਨਾਂ ਦਾ, ਸਮੁੱਚੀ ਸੰਗਤ ਦਾ ਬਹੁਤ ਵੱਡਾ ਉਪਰਾਲਾ। ਪਰ ਆਓ ਸ਼ਾਇਰ ਕਹਿੰਦਾ ਆਓ ਸਿੰਘੋ ਚੱਲੀਏ ਆਨੰਦਪੁਰ ਸਾਹਿਬ, ਆਪਾਂ ਹੋਲੀ ਦੀ ਤਾਂ ਹੋਲਾ ਹੈ ਬਣਾਇਆ ਬਾਜਾਂ ਪਾਲੇ ਨੇ, ਰੰਗਾਂ ਨਾਲ ਖੇਡਣੇ ਦੀ ਰੀਤ ਹੈ ਰਾਣੀ ਹੋਲੀ, ਖੂਨ ਨਾਲ ਹੋਲਾ ਹੈ ਰੰਗ
ਲਗਾਇਆ ਬਾਜਾਂ ਵਾਲੇ ਨੇ ਗੱਭਰੂ ਜਵਾਨਾਂ ਨੂੰ ਦੋ ਧੜਿਆਂ ਚ ਵੰਡ ਕੇ ਤੇ ਕੀ ਕੀਤਾ ਬਈ ਤੇ ਤੇਗਾ ਉੱਤੇ ਨੱਚਣਾ ਖਾਇਆ ਬਾਜਾਂ ਵਾਲੇ ਨੇ ਚਲਮਣ ਸਿੰਘ ਉਹ ਢਾਡੀ ਨੇ ਵਾਰਾਂ ਗਾਉਂਦੇ ਸੀਸ ਉੱਤੇ ਹੱਥ ਹੈ ਟਕਾਇਆ ਬਾਜਾਂ ਵਾਲੇ ਨੇ ਮਹਾਰਾਜ ਕਹਿੰਦੇ ਜੋ ਤੋ ਪ੍ਰੇਮ ਖੇਲਣ ਕਾ ਚਾਹੋ ਸਿਰ ਦਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਧਰੀ ਜੈ ਸਿਰ ਦੀ ਜੈਕਾਰ ਨਾ ਕੀਜੈ ਸਿੰਘਾ ਆ ਸੀਸ ਤਲੀ ਤੇ ਧਰ ਕੇ ਆ ਆਓ ਉਹ ਪਾਵਨ ਪਵਿੱਤਰ ਦਿਹਾੜਾ ਹੋਲੇ ਮਹੱਲੇ ਦਾ ਉਹ ਨਗਮਾ ਕਿ ਸਿੰਘ ਆਨੰਦਪੁਰ ਖੇਡਦੇ ਆ ਹੋਲਾ ਸੰਗਤੇ ਸਿੰਘ ਆਨੰਦਪੁਰ ਖੇਡਦੇ ਆ ਹੋਲਾ ਸੰਗਤੇ ਲਾਂਡਰਾਂ ਵਾਲਿਆਂ ਦਾ ਜਥਾ ਕੁਝ ਇਉਂ ਕਹਿ ਸਿਖਾਇਆ ਬਾਜਾਂ ਵਾਲੇ ਨੇ ਹੋਲੀ ਦੀ ਤਾਂ ਹੋਲਾ ਹੈ ਬਣਾਇਆ ਬਾਜਾਂ ਵਾਲੇ ਨੇ ਤੇ ਕਯੋ ਤੇ ਨੱਚਣਾ ਸਿਖਾਇਆ ਬਾਜਾਂ ਵਾਲੇ ਨੇ ਉੱਤੇ ਕਯੋ ਤੇ ਨੱਚਣਾ ਸਿਖਾਇਆ ਬਾਜਾਂ ਵਾਲੇ ਨੇ ਆਉਂਦਾ ਇੱਥੋਂ ਉੱਥੋਂ ਆਉਂਦਾ ਇੱਥੋਂ ਉੱਥੋਂ ਆਉਂਦਾ ਇੱਥੋਂ ਉੱਥੋਂ ਸੈਂਕੜੇ ਚ ਟੋਲਾ ਸੰਗਤੇ ਜੀ ਸਿੰਘ ਆਨੰਦਪੁਰ ਖੇਡਦੇ ਆ ਹੋਲਾ ਸੰਗਤੇ ਜੀ ਸਿੰਘ ਆਨੰਦਪੁਰ ਖੇਡਦੇ ਆ ਹੋਲਾ ਸੰਗਤੇ ਜੀ ਸਿੰਘ ਆਨੰਦਪੁਰ ਖੇਡਦੇ ਆ ਕਰਦੇ ਸਵਾਰੀਆਂ ਪਹੁੰਚਣਾ ਆਨੰਦਪੁਰੀ ਖਿੱਚਦੇ ਤਿਆਰੀਆਂ ਘੋੜੇ ਦੀ ਪਭੂਤਨੀ ਤੇ ਕਰਦੇ ਸਵਾਰੀਆਂ ਘੋੜੇ ਦੀ ਪਭੂਤਨੀ ਤੇ ਕਰਦੇ ਸਵਾਰੀਆਂ ਫਿਰ ਸੱਜਦੇ ਦੁਮਾਲੇ ਸਿੱਖੀ ਦੇ ਨੇ ਰਖਵਾਲੇ ਹੋ ਸੱਜਦੇ ਦੁਮਾਲੇ ਸਿੱਖੀ ਦੇ ਨੇ ਰਖਵਾਲੇ ਜੱਜੇ ਸਭਨਾ ਦੇ ਨੀਲਾ ਪਾਇਆ ਚੋਲਾ ਸੰਗਤੇ ਜੀ ਸਿੰਘ ਆਨੰਦਪੁਰ ਹੋਲਾ ਸੰਗਤੇ ਜੀ ਸਿੰਘ ਆਨੰਦਪੁਰ ਖੇਡਦੇ ਆ ਹੋਲਾ ਸੰਗਤੇ ਜੀ ਸਿੰਘ ਆਨੰਦਪੁਰ ਖੇਡਦੇ ਆ ਹਾਂ
ਜਪਦੇ ਬਾਣੀ ਦਾ ਗਾਉਂਦੇ, ਜਪਦੇ ਬਾਣੀ ਦਾ ਗਾਉਂਦੇ, ਜਪਦੇ ਬਾਣੀ ਦਾ ਗਾਉਂਦੇ। ਸੋਲਾ ਸੰਗ ਤੇਜੀ ਸਿੰਘ ਅਨੰਦਪੁਰ ਖੇਡਦੇ ਆ, ਸੋਲਾ ਸੰਗ ਤੇਜੀ ਸਿੰਘ ਅਨੰਦਪੁਰ ਖੇਡਦੇ ਆ, ਸੋਲਾ ਸੰਗ ਤੇਜੀ ਸਿੰਘ ਅਨੰਦਪੁਰ ਖੇਡਦੇ ਆ। ਘੋੜੇ ਨੱਚਦੇ ਜੋ ਨੱਚਦਾ ਮਮੋਲਾ ਸੰਗ ਤੇਜੀ ਸਿੰਘ ਅਨੰਦਪੁਰ ਖੇਡਦੇ ਆ, ਹੋਲਾ ਸੰਗ ਤੇਜੀ ਸਿੰਘ ਅਨੰਦਪੁਰ ਖੇਡਦੇ ਆ, ਹੋਲਾ ਸੰਗ ਤੇਜੀ ਸਿੰਘ ਅਨੰਦਪੁਰ ਖੇਡਦੇ ਆ, ਹੋਲਾ ਸੰਗ ਤੇਜੀ ਸਿੰਘ ਅਨੰਦਪੁਰ ਖੇਡਦੇ ਆ। ਸਿੰਘ ਅਨੰਦਪੁਰ ਖੇਡਦੇ ਆ ਹੋਲਾ ਸੰਗ ਤੇ, ਕਹਿੰਦੇ ਪਹੁੰਚਣਾ ਅਨੰਦਪੁਰ ਖਿੱਚਦੇ ਤਿਆਰੀਆਂ, ਘੋੜੇ ਜੀਪਾ ਭੂਤਨੀ ਤੇ ਕਰਦੇ ਸਵਾਰੀਆਂ। ਭੂਤਨੀ ਟ੍ਰੇਨ ਨੂੰ ਕਹਿੰਦੇ ਆ ਨਿਹੰਗ ਸਿੰਘ, ਟ੍ਰੇਨਾਂ ਤੇ ਸਵਾਰ ਹੋ ਕੇ, ਘੋੜਿਆਂ ਤੇ, ਗੱਡੀਆਂ ਤੇ ਸਵਾਰ ਹੋ ਕੇ। ਗੁਰੂ ਗੋਬਿੰਦ ਸਿੰਘ ਦਾ ਖਾਲਸਾ, ਹੋਲੇ ਮਹੱਲੇ ਦਾ ਪਾਵਨ ਪਵਿੱਤਰ ਦਿਹਾੜਾ ਮਨਾਉਣ ਦੇ ਲਈ ਅਨੰਦਪੁਰ ਸਾਹਿਬ ਪਹੁੰਚਦਾ ਤੇ ਉੱਥੇ ਗੱਤਕੇ ਦੇ ਜੋਰ ਮਹਾਰਾਜ ਦੇ ਖਾਲਸੇ ਵਿਖਾਉਂਦੇ ਆ, ਕਿੱਲੇ ਪੁੱਟ ਕੇ ਵਿਖਾਉਂਦੇ ਆ, ਜਿਵੇਂ ਇੱਥੇ ਵੀ ਬੁੱਢਾ ਦਲ ਗੱਤਕਾ ਅਖਾੜਾ। ਬਹੁਤ ਮਹਾਰਾਜ ਦੀਆਂ ਮਿਹਰਾਂ, ਇਹ ਚੜ੍ਹਦੀ ਕਲਾ ਵਾਲਾ ਗੱਤਕਾ ਅਖਾੜਾ, ਜਿਨ੍ਹਾਂ ਨੇ ਗੱਤਕੇ ਦੇ ਜੋਰ ਵੀ ਵਿਖਾਏ ਆ, ਉਹ ਵੀ ਸਾਡੇ ਵੀਰ ਹਾਜ਼ਰੀਆਂ ਦੇ ਰਹੇ ਆ। ਜ਼ਿਕਰ ਚੱਲ ਰਿਹਾ ਆਨੰਦਾਂ ਦੀ ਪੁਰੀ ਦਾ, ਉਹ ਆਨੰਦਾਂ ਦੀ ਪੁਰੀ, ਸ਼ਾਇਰ ਕਹਿੰਦਾ ਨੀ ਆਨੰਦਾਂ ਦੀ ਇਹ ਪੁਰੀਏ ਇੱਕ ਪਿਆਰ ਦੀ ਦੁਨੀਆ ਹੀ ਤੂੰ, ਸੱਚੇ ਉਸ ਸ਼ਹਿਨਸ਼ਾਹ ਦਿਲਦਾਰ ਦੀ ਦੁਨੀਆ ਏ ਤੂੰ, ਬਿਜਲੀਆਂ ਦੇ ਨਾਲ ਜੋ ਮੁਸਕਰਾਉਂਦਾ ਸੀ ਰਿਹਾ, ਮੌਤ ਦੀਆਂ ਮਹਿਫਲਾਂ ਵਿੱਚ ਗੀਤ ਗਾਉਂਦਾ ਸੀ ਜੋ ਰਿਹਾ, ਯਾਦ ਹੈ ਤੈਨੂੰ ਕਹਾਣੀ ਜ਼ੁਲਮ ਤੇ ਤੂਫਾਨ ਦੀ, ਤੇਗ ਬਣ ਨੱਚੀ ਸੀ ਜਦੋਂ ਤਕਦੀਰ ਹਿੰਦੁਸਤਾਨ ਦੀ, ਸੁੱਤੀ ਜਵਾਨੀ ਨੂੰ ਉੱਥੇ ਜਗਾਇਆ ਗਿਆ ਸੀ, ਗੈਰਤ ਦੀ ਬੁੱਝ ਦੀ ਲਾਟ ਤੋਂ ਭਾਂਬੜ ਮਚਾਇਆ ਗਿਆ ਸੀ, ਜ਼ਿੰਦਗੀ ਨੂੰ ਮੌਤ ਦਾ ਇੱਕ ਨਗਮਾ ਸੁਣਾਇਆ ਗਿਆ ਸੀ, ਇਸ਼ਕ ਨੂੰ ਤਲਵਾਰ ਤੇ ਬਈ ਤੁਰਨਾ ਸਿਖਾਇਆ ਗਿਆ ਸੀ, ਯਾਦ ਨੇ ਤੈਨੂੰ ਖੇਡਾਂ ਉਸ ਦੀਵਾਨੇ ਦੀਆਂ ਖੁੱਲੀਆਂ, ਜਿਸ ਦਿਨ ਸਰਾਈਆਂ ਉਸ ਦੇ ਮਖਾਨੇ ਦੀ, ਕਿਉਂਕਿ ਇੱਥੇ ਜਾਤਾਂ ਚ ਵੰਡੀਆਂ ਪਈਆਂ ਹੋਈਆਂ ਸੀ। ਸੰਗਤ ਜੀ, ਵਿਸਾਖੀ ਦਾ ਤਿਉਹਾਰ ਜਿੱਥੇ ਜਾਤਾਂ ਚ ਵੰਡੀਆਂ, ਉੱਥੇ ਜਿਹੜੇ ਸੰਗਤ ਜੀ ਅਸੀਂ ਤਿਉਹਾਰ ਮਨਾਉਂਦੇ ਸੀ ਉਹਨਾਂ ਚ ਵੀ ਵੰਡੀਆਂ। ਵਿਸਾਖੀ ਮਨਾਉਂਦੇ ਸੀ ਹਿੰਦੂ ਤੇ ਸੰਗਤ ਜੀ, ਦੁਸ਼ਹਿਰਾ ਮਨਾਉਂਦੇ ਸੀ ਖੱਤਰੀ,
दिवाली मनाते बैश तो शूद्र मनाते होली का दिहाड़ा नवी रुत आउण दा पैगाम एक दूजे दे उत्ते रंग सुट के होली खेलनी एक दूजे दे उत्ते चिक्कड़ भी उछालिया गया इस देश दे अंदर ते संगत जी दुशहरे वाले दिन जेड़े खतरी सी ना हथियारां दी प्रदर्शनी करदे सी धन गुरु गोबिंद सिंह साहिब वो कहिंदे हथियारां दी प्रदर्शनी नहीं हथियार सांभणे आ हथियार बरतने आ क्योंकि इत्थे तत्तियां तवियां ते बह के वेख लिया रिज दियां देगां चों उबल के वेख लिया सिरां दे उत्ते आरे चल गए भई गर्दना कटवा के देख लिया हुण हत्थां बाज करा रहे पैरी नहीं होने मित्र खंडे खड़कणगे जोधे गदणगे पैरी मैदान छड के भजणगे लातों के भूत बातों से कहां मानते हैं कहिंदे लोगां दियां होलियां ते खालसे दा होला है संगत जी लोगां दियां होलियां ते खालसे दा होला है खालसे ने खेडिया होला क्योंकि ओ गुरु गोबिंद सिंह दे लाल जेड़े जिनका इको ऐलान महाराज ने कर दिता भै काहू को देत ने नह पै मानत आन भी ना किसी नूं डराउणा ते ना किसी तों डरना पहला किसी ते हल्ला बोलना नहीं पर जे कोई मां दा पुत चढ़ के आउंदा सुक्का छड्डना नहीं जिहड़ा भी चढ़ के आया फिर खालसे ने सुक्का कोई नहीं छड्डिया इत्थे प्रधानमंत्री नहीं छड्डी जनरल बेदिया नहीं छड्डिया उहनूं पुणे च जा के ओह जगह असीं वेख के आए हां जिथे गुरु गोबिंद सिंह दे लाला ने सुखदेव सिंह सुखा ते हरजिंदर सिंह जिंदे ने जनरल बेदिया गड्डी चाड़िया इस दिल्ली दे अंदर जिहड़ी बीबी कहिंदी सी सिखड़े खत्म कर देने सिखां नूं सिखड़े कहिंदी सी पर नहीं जाणदी सी कि जिन्हां नूं सिखड़े कहिंदियां उन्हें ही तेनूं खत्म कर देना क्योंकि लोगां दे विच अणख ना हुंदी जे भिंडरां वाले संत ना हुंदे कौम दी पग पैरां चलुंदी जे सतबंत बेअंत ना हुंदे एक पासे पुन्ने दी धरती कहिंदे मोटरसाइकल सिंघां दा जद नेड़े आया उन्हें घोड़े ते हथ रखिया फिर रब आया फिर गल्लां चेते कीतियां अकाल तख्त ताया चला किथे कुत्तिया तू बड़ा सताया असी लंडन दे विच पहुंच के तू केड़ी मां दा जाया तू भाजी पाई असानू जाई पकाया इन्ना कह के काड़ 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 कड़ कर दियां मार के गोलियां जनरल बेदिया गड्डी चाड़िया इसे तरह जिहड़ा भी साडे दरबारां ते चढ़ के आया सिंघां ने दस दिता असीं भाजियां मोड़नियां जाणदे आं सानूं धर्म तो जाना प्यारियां नहीं सिर दे के असां ने खुद लईआं मुल विकदियां किते सरदारियां नहीं असीं हिक ते सदावार झले साडी पिठ च छुरियां किसे मारियां नहीं असीं बब्बर शेर दे पुत हां शेर लोगो कुत्तियां बिल्लियां नाल साडियां यारियां ते संगत जी महाराज ने होलगढ़ का किला बनाया जिथों पहली बारी 1700 ईस्वी 1757 बिक्रमी चेत दा महीना जदों होला महला खेडिया क्योंकि होलगढ़ के स्थान तो जिथे पांच नगार जी सिंह पांच निशान जी सिंह धन गुरु गोबिंद सिंह साहब खुद ते फिर सरबत खालसा पहुंचिया आनंदगढ़ के किले के अंदर जिथे ਕੱਤਕੇ ਦੇ ਜ਼ੋਰ ਵਿਖਾਉਂਦੇ ਸੀ ਮਹਾਰਾਜ ਜਿੱਥੇ ਨਕਲੀ ਲੜਾਈਆਂ ਆਪਣੇ ਯੋਧਿਆਂ ਕੋਲੋਂ ਕਰਵਾਉਂਦੇ ਸੀ ਜਿੱਥੇ ਮਾਰਾ ਦੇ ਲਾਲ ਨਿੱਜੀਆਂ ਤੀਰਾਂ ਤਲਵਾਰਾਂ ਦੇ ਨਾਲ ਆਪਣੀ ਕਲਾ ਦੇ ਜ਼ੋਰ ਵਿਖਾਉਂਦੇ ਸੀ ਤੇ ਮਹਾਰਾਜ ਉਹਨਾਂ ਨੂੰ ਸਨਮਾਨ ਦੇ ਨਾਲ ਨਵਾਜਦੇ ਸੀ ਤੇ ਮੈਂ ਜ਼ਿਕਰ ਕਰਨ ਲੱਗਾ ਆਨੰਦਪੁਰ ਸਾਹਿਬ ਦਾ ਕਿਉਂਕਿ ਆਨੰਦਪੁਰ ਸਾਹਿਬ ਜਦੋਂ ਮਹਾਰਾਜ ਬੈਠੇ ਆ ਲੋਹਗੜ੍ਹ ਦੇ ਕਿਲੇ ਦੇ ਅੰਦਰ ਮਹਾਰਾਜ ਦੇ ਕੋਲ ਗਿਣਤੀ ਦੇ ਜਰਨੈਲ ਨੇ ਜਿਨ੍ਹਾਂ ਦੇ ਅੰਦਰ ਬਾਬਾ ਅਜੀਤ ਸਿੰਘ ਜੀ ਮਹਾਰਾਜ ਦੇ ਵੱਡੇ ਫਰਜ਼ਾਂ ਤੇ ਉੱਥੇ ਹੀ ਬਾਬਾ ਉਦੈ ਸਿੰਘ ਜੀ ਬਾਬਾ ਬਚਿੱਤਰ ਸਿੰਘ ਜੀ ਬਾਬਾ ਦਇਆ ਸਿੰਘ ਜੀ ਬਾਬਾ ਆਲਮ ਸਿੰਘ ਉੱਡਣੇ ਵਰਗੇ ਯੋਧੇ ਪਹਾੜੀਏ ਰਾਜੇ ਜਿਹੜੇ ਵਾਰ ਵਾਰ ਮਹਾਰਾਜ ਦੇ ਉੱਤੇ ਚੜ ਕੇ ਆਉਂਦੇ ਆ ਪਰ ਨੇਕੀ ਅੱਗੇ ਬਦੀ ਦੀਆਂ ਹਾਰਾਂ ਹੁੰਦੀਆਂ ਰਹੀਆਂ ਅੰਤ ਪਿਆਰਿਓ ਦਿੱਲੀ ਦਰਬਾਰ 'ਚ ਆਏ ਔਰੰਗਜ਼ੇਬ ਦੇ ਕੋਲ ਆਏ ਆ ਕੇ ਆਖਿਆ ਆਲੀ ਜਾਂ ਅਸੀਂ ਲੁੱਟੇ ਗਏ ਅਸੀਂ ਮਾਰੇ ਗਏ ਸਾਡਾ ਕੱਖ ਨਹੀਂ ਬਚਦਾ ਕਲਗੀਧਰ ਨੇ ਫੌਜਾਂ ਰੱਖ ਲਈਆਂ ਉਹ ਢਾਡੀਆਂ ਨੂੰ ਰਾਗੀਆਂ ਨੂੰ ਪਹਿਲਵਾਨਾਂ ਨੂੰ ਕਵੀਸ਼ਰਾਂ ਨੂੰ ਕਵੀਆਂ ਨੂੰ ਇਨਾਮ ਦਿੰਦਾ ਤੇ ਉਹ ਇਸ ਗੱਲ ਦਾ ਐਲਾਨ ਕਰ ਚੁੱਕਾ ਹੈ ਕਿ ਮੈਂ ਆਪਣੇ ਬਾਪੂ ਦੀ ਸ਼ਹੀਦੀ ਦਾ ਬਦਲਾ
और रंगे तो लवांगा वो थानू रंगा कहिंदा थानू झूठा बादशाह कहिंदा आप सच्चा पाशा कहूंगा एक दिन ऐसा आवेगा दिल्ली दे तख्त दे उते केसरी निशान साहब चुनेंगे इन्नी सुन दिया सार बादशाह दे लागी सती कपड़ी अग उन्हें लाहौर दा सूबेदार अदीना वेग उन्हों देखे हजारां दी फौज के जाओ गुरु गोबिंद सिंह नूं गिरफ्तार करके मेरे दरबार च लै गया ते हुण गए पहाड़िए राजे चढ़ के गईयां दिल्ली तो फौजां पर इन्हां जांदियां सार जदों तोपां दे गोले बराए ना कलगी धरदे लाल अपने सिरां दी कंध बना के खड़ गए कहिंदे उत्थे जंग होया संगत जी बिच जंग दे पखे मैदान विचों मौत लभ ली मौत दे हानियां ने रज रज के योधियां दा मास खाधा ते का भुखियां काल के खानियां ने देख संगणे खार बगदे नीमी पाई दरियावां दे पानियां ने चाड़ दित्ती चरना ढलांडरां वालिया रत मिजदियां संगणियां कहानियां ने तीर तले तलवारां लिशकियां तोपां गड़गड़ाइयां तोपां गड़गड़ाइयां तोपां गड़गड़ाइयां ढाला उत्ते खंडे टणके लहू दियां नदियां बगियां शायर कहिंदा तगड़ तगड़ कोड़े पछते मैदान विच तगड़ तगड़ कोड़े पछते मैदान विच तर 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 तोपां चिन्नियां पटक पटक पंजे सूर में जमीन खड़क खड़क ते घंटाला उत्ते टलियां चटक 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 हाय दल वैरियां दे अटक अटक जन नबा उत्ते खलियां फड़क फड़क फड़ प्राण पंछी उड़ चले तड़क तड़क ताल छातियां सी फट चलियां कहंदे खड़कन ते गांबर दे तीर ने जे बरसे पावन तीर तेज कटारा पिनन हिक्का पैरी भज दे मारन चीका दशमेश गुरु दे लाल रण भूमि विच करन कमाल जदों उन्हां ने ਤੁਈਆਂ ਮਿਆਨਾ ਚੋਂ ਤਲਵਾਰਾਂ ਕਹਿੰਦੇ ਉਹ ਨਿਕਲੀ ਵਿੱਚ ਮਿਆਨ ਦੇ ਤੇ ਚਮਕੀ ਵਿੱਚ ਅਸਮਾਨ ਉਹਦੀ ਮਸਤ ਕਾਇਆ ਨੂੰ ਵੇਖ ਕੇ ਸਾਰੀ ਦੀ ਨਿਕਲੇ ਜਾਨ ਉਹ ਬੇਪਰਵਾਹੀ ਚੱਲਦੀ ਤੇ ਪੁੰਦੀ ਆ ਕਮਸਾਨ ਗਿਣ ਗਿਣ ਜਾਂਦੀ ਲੋਥਾ ਚੀਰਦੀ ਸਾਰੀ ਦਾ ਕਰਦੀ ਕਹਾਣ ਕੋਈ ਇੱਧਰ ਨੂੰ ਭੱਜਿਆ ਕੋਈ ਉੱਧਰ ਨੂੰ ਭੱਜਿਆ ਜਦੋਂ ਮੁਗਲ ਫੌਜਾਂ ਭੱਜਣ ਲੱਗੀਆਂ ਦਿੱਲੀ ਨੂੰ ਪਹਾੜੀ ਰਾਜਿਆਂ ਨੇ ਮਾਰੇ ਤਾਨੇ ਕਹਿੰਦੇ ਸਾਡਾ ਕੀ ਆ ਅਸੀਂ ਤੇ ਨਿਤ ਹਾਰ ਕੇ ਹੁੰਦੇ ਹਾਂ ਨਿਤ ਬੇਇੱਜ਼ਤੀ ਕਰਾਉਂਦੇ ਹਾਂ ਲੋਕਾਂ ਨੇ ਕਹਿਣਾ ਦਿੱਲੀ ਤੋਂ ਫੌਜਾਂ ਆਈਆਂ ਸੀ ਸਿੰਘਾਂ ਨੇ ਮਾਰ ਮਾਰ ਕੇ ਛਿੱਤਰ ਭਜਾ ਦਿੱਤੀਆਂ ਜਦੋਂ ਸਿੰਘਾਂ ਨੇ ਜਕਾਰੇ ਗਜਾਏ ਨਾ ਅਕਾਲ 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 ਇਹ ਭੱਜੇ ਪਰ ਜਦੋਂ ਤਾਨੇ ਮੇਣੇ ਮਾਰੇ ਦੀਨਾ ਬੇਗ ਨੇ ਫੌਜਾਂ ਰੋਕ ਲਈਆਂ ਕਹਿੰਦੇ ਕੀ ਕੀਤਾ ਜਾਵੇ ਇਹਨਾਂ ਨੇ ਇੱਕ ਮੀਟਿੰਗ ਕੀਤੀ ਆ ਉਹਦੇ ਵਿੱਚ ਕੇਸਰੀ ਚੰਦ ਚ ਸਵਾਰੀਆ ਰਾਜਾ ਉੱਠ ਕੇ ਹੋ ਗਿਆ ਖੜਾ ਕਹਿੰਦਾ ਮੇਰੇ ਕੋਲ ਹੈ ਇੱਕ ਉਪਾਅ ਕਹਿੰਦਾ ਮੇਰੇ ਕੋਲ ਹੈ ਖੂਨੀ ਹਾਥੀ ਉਹ ਖੂਨੀ ਹਾਥੀ ਉਹਨੂੰ ਮੱਟਾਂ ਦੇ ਮੱਟ ਸ਼ਰਾਬ ਦੇ ਪਿਆ ਕੇ ਉਹਦੇ ਕੋਲੋਂ ਲੋਹਗੜ੍ਹ ਦੇ ਕਿਲੇ ਦਾ ਦਰਵਾਜ਼ਾ ਦਰਵਾਵਾਂਗੇ ਗਿਣਤੀ ਦੇ ਸਿੰਘ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਇੱਕ ਵਿੱਚੋਂ ਬੋਲਿਆ ਹਾਥੀ ਦੇ ਮੱਥੇ ਦੇ ਉੱਤੇ ਵਾਰ ਹੋ ਸਕਦਾ ਕਹਿੰਦਾ ਉੱਤੇ ਬੰਨਾਂਗੇ ਲੋਹੇ ਦੀਆਂ 7 ਤਵੀਆਂ ਦੂਜਾ ਬੋਲਿਆ ਉਹਦੀ ਸੁੰਡ ਦੇ ਉੱਤੇ ਵਾਰ ਹੋ ਸਕਦਾ ਕਹਿੰਦਾ ਉਹਦੀ ਸੁੰਡ ਦੇ ਨਾਲ ਜ਼ਹਿਰ ਦੀ ਪਾਣ ਵਾਲੀਆਂ ਤਲਵਾਰਾਂ ਲਟਕਾਵਾਂਗੇ ਉੱਤੇ ਪਾਵਾਂਗੇ ਲੋਹੇ ਦਾ ਝੁੱਲ ਹਾਥੀ ਮਾਰ ਮਾਰ ਕੇ ਟੱਕਰਾਂ ਬਈ ਤੋੜੂ ਦਰਵਾਜ਼ਾ ਕਲਗੀਧਰ ਨੂੰ ਗ੍ਰਿਫਤਾਰ ਕਰ ਲਵਾਂਗੇ ਪਰ ਮਾਂ ਨੇ ਨਹੀਂ ਉਹ ਪੁੱਤ ਜੰਮਿਆ ਲੈ ਜੋ ਕਲਗੀਆਂ ਵਾਲੇ ਨੂੰ ਜਿਹੜਾ ਫੜ ਗਿਆ ਸੰਗਤ ਜੀ ਇਹਨਾਂ ਇਹ ਵਿਚਾਰ ਕੀਤੀ ਇਹ ਵਟਾਂਦਰਾ ਕੀਤਾ ਇੱਕ ਸਿੱਖ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦਾ ਲੱਗਾ ਹੋਇਆ ਸੁੰਦਰ ਦੀਵਾਨ ਉਹ ਸਿੱਖ ਹੈ ਚਤਰ ਸਿੰਘ ਬਰਾੜ ਉਹ ਪਹੁੰਚਿਆ ਮਹਾਰਾਜ ਦੇ ਦੀਵਾਨ ਦੇ ਵਿੱਚ ਜਿਵੇਂ ਜਾ ਕੇ ਸਾਰੀ ਦਾਸਤਾਂ ਸੁਣਾਉਂਦਾ ਉਹਨਾਂ ਲਈ ਇਹਨਾਂ ਨੂੰ ਲਾਂਡਰਾਂ ਵਾਲਿਆਂ ਦਾ ਢਾਡੀ ਜਥਾ ਕੁਝ ਇਉਂ ਕਹਿ ਰਿਹਾ ਦੁਸ਼ਮਣ ਬਲ ਦੇ ਵੱਲੋਂ ਆਈ ਓ
ਰਾਤੀ ਮਿਹਟੇ ਕਿਤੇ ਵੰਦਾ ਕੜੀਆਂ ਗਈਆਂ ਨੇ ਰਾਤੀ ਮਿਹਟੇ ਕਿਤੇ ਵੰਦਾ ਕੜੀਆਂ ਗਈਆਂ ਨੇ ਤੋੜਨ ਨੂੰ ਦਰਵਾਜ਼ਾ ਤੋੜਨ ਨੂੰ ਦਰਵਾਜ਼ਾ ਤੋੜਨ ਨੂੰ ਦਰਵਾਜ਼ਾ ਗਈ ਸਕੇ ਬਣਾਈ ਮੱਥੇ ਤਬੀਆਂ ਮੜ ਕੇ ਹਾਥੀ ਇੱਧਰ ਭੇਜਣਗੇ ਮੱਟਾਂ ਦੇ ਮਾਟੂਸ ਨੂੰ ਹੋ ਸ਼ਰਾਬ ਪਿਆਈ ਮੱਟਾਂ ਦੇ ਮੱਟ ਉਸਨੂੰ ਹੋ ਸ਼ਰਾਬ ਲਾਈ ਪਾਗਲ ਹੋਇਆ ਹੱਥੀ ਆਊਗਾ ਚੀਕਾਂ ਮਾਰਦਾ ਹਉ ਨਾਲ ਸੁਣ ਦੇ ਹਉ ਨਾਲ ਸੁਣ ਦੇ ਹਉ ਨਾਲ ਸੁਣ ਦੇ ਇੱਕ ਟੇਕ ਲਟਕਾਈ ਦੁਸ਼ਮਣ ਕੱਲ ਨੂੰ ਬੋਲਣਗੇ ਹੋ ਕਬਜ਼ਾ ਕਰਨ ਵਾਸਤੇ ਕਰਕੇ ਆਉਣ ਚੜ੍ਹਾਈ ਕਬਜ਼ਾ ਕਰਨ ਵਾਸਤੇ ਕਰਕੇ ਆਉਣ ਚੜ੍ਹਾਈ ਹੱਥੀ ਪੰਨੇਗਾ ਦਰਵਾਜ਼ਾ ਟੱਕਰਾਂ ਮਾਰ ਕੇ ਹੱਥੀ ਪੰਨੇਗਾ ਦਰਵਾਜ਼ਾ ਟੱਕਰਾਂ ਮਾਰ ਕੇ ਫੌਜ ਲਤਾਰ ਦੇਣਗੇ ਭੁੱਖੀ ਤੇ ਤਰਹਾਈ ਕੱਲ ਨੂੰ ਕਿਵੇਂ ਕਰੋਗੇ ਦੱਸੋ ਮੇਰੇ ਸ਼ੇਰ ਸ਼ਾਹ ਅਸਾਂ ਤੂਫਾਨ ਵੀ ਲਿਆ ਉਹ ਅਸਾਂ ਤੂਫਾਨ ਵੀ ਲਿਆ ਤੁਹਾਨੂੰ ਖਬਰ ਪਹੁੰਚਾਈ ਹਾਥਾਂ ਬੰਦੇ ਆ ਪਰ ਅਰਜਾ ਕਰਦੇ ਢੇਰੀਆਂ ਉਹ ਕਹਿ ਦਿਓ ਵਾਹਿਗੁਰੂ ਸਾਡੀ ਫੇਰ ਬੇਨਤੀ ਕਰਕੇ ਕਹਿ ਦਿਓ ਵਾਹਿਗੁਰੂ ਵਾਹਿਗੁਰੂ ਸਿੱਖ ਪਹੁੰਚਿਆ ਮਹਾਰਾਜ ਦੇ ਦਰਬਾਰ ਦੇ ਵਿੱਚ ਕਹਿਣ ਲੱਗਾ ਮਹਾਰਾਜ ਜ਼ਾਲਮ ਕੱਲ ਨੂੰ ਹਾਥੀ ਨੂੰ ਚੜ੍ਹਾ ਕੇ ਲੈ ਕੇ ਆ ਰਿਹਾ ਤੇ ਮਹਾਰਾਜ ਹੱਸ ਪਏ ਕਹਿੰਦੇ ਕੋਈ ਗੱਲ ਨਹੀਂ ਆਉਣ ਦੋ ਹਾਥੀ ਨੂੰ ਹਾਥੀ ਦਾ ਮੁਕਾਬਲਾ ਹਾਥੀ ਦੇ ਨਾਲ ਹੀ ਕਰਵਾਵਾਂਗੇ ਬਾਬਾ ਦਇਆ ਸਿੰਘ ਜੀ ਕਹਿੰਦੇ ਮਹਾਰਾਜ ਵੱਡੇ ਵੱਡੇ ਹਾਥੀ ਤੁਸੀਂ ਰਾਗੀਆਂ ਨੂੰ ਢਾਡੀਆਂ ਨੂੰ ਪਹਿਲਵਾਨਾਂ ਨੂੰ ਕਵੀਆਂ ਨੂੰ ਕਵੀਸ਼ਰਾਂ ਨੂੰ ਇਨਾਮ ਭਜੋਂ ਦੇ ਦਿੱਤੇ ਆ ਤੇ ਮਹਾਰਾਜ ਸਾਡੇ ਕੋਲ ਆ ਇੱਕ ਪ੍ਰਸ਼ਾਦੀ ਹਾਥੀ ਤੇ ਉਹ ਤੇ ਵਿਚਾਰਾ ਮਹਾਰਾਜ ਹਾਥੀ ਦਾ ਮੁਕਾਬਲਾ ਨਹੀਂ ਕਰ ਸਕਦਾ ਮਹਾਰਾਜ ਕਹਿੰਦੇ ਹਾਥੀ ਦਾ ਮੁਕਾਬਲਾ ਸਾਡਾ ਗੁਰੂ ਕਾ ਹਾਥੀ ਕਰੇਗਾ
आओ दो नगमे कहने पहला वार वार कहते हले नू हला करके फिर टोपी भावे सोने की ले ला पर पग का मुकाबला नहीं कोई ते संगत जी तको जरा मार्ज कहते हाथी का मुकाबला साडा गुरु का हाथी करेगा ते बाबा दया सिंह जी कहते महाराज ओदा नाम भी दस दियो भी वह कौन आ ता के समय सिर तैयारी की जा सके हुण वेखो महाराज की निगाह पै गई एक सिख दे उते ओ कौन आ ओ कोठड़ी च बैठा ओदा ढिड लमक के दलान दे विच आया होया ओ बाबा ही खाण पीण वाला कहिंदे खाण पीण दा बड़ा शकीन सी ओ जो भी हाथ आउंदा ओयो खा जांदा पीपा दुध दा रख के गोडियां ते इको डीक नाल चढ़ा जांदा लोटे वेले सी जदों शरदई बंदी ओ मट्टा दे मट खपा जांदा लंगर वालू जदों उपाए चाले उहनूं वेख के लंगरी चाले पा जांदा एडा खाण वाला कौन आ ओ दुनी चंद मसांदे आ सामने बैठा मार्ज कहिंदे दुनी चंद जी किदा कहिंदा महाराज बाबा ही कृपा बड़ा आनंद वरतदा महाराज बाबा औले दियां देगां खाने आ बदामां नूं घोटे ला ला के शरदईयां पीने मार्ज कहिंदे दुनी चंदा हुण समा आ गया मैदाने जंग च जूझण दा तू आ साडा गुरु का हाथी तेरा मुकाबला असी हाथी दे नाल करवाउणा कहिंदा महाराज कदे बंदे भी हाथियां दा मुकाबला करदे आ महाराज कहिंदे तू साडा गुरु का हाथी आ कहन लगा महाराज मेरी ते सेवा बहुत वड्डी लगी आ महाराज लंगर मैं तैयार करदा कड़ा प्रसाद मैं तैयार करदा महाराज कहिंदे कोई गल नहीं सिंह बड़े आ होर तैयार कर लैणगे कहिंदा महाराज तुसीं गल नहीं समझे कई बारी देग वध भी जांदी आ एडी पवित्र चीज हुण सुटनी थोड़ा हुंदी आ कोई खाण वाला भी ते चाहीदा महाराज कहिंदे एवें कुछ तां ना कर तैयारी कर ला कल नूं तेरा हाथी दे नाल मुकाबला होना यह दरबार दे विचों उठ के चला गया बाबा दया सिंह जी इहदे पिछे पिछे गए इहनूं समझाउंदे आ कमलिया कारज सतगुरां दा उहनां आप ही करा लेना तैनूं ते मुफ्त दा माण मिलदा क्यों एवें हुजतां करी जांदा कहिंदा मैनूं नहीं चाहीदा मुफ्त दा माण जे तैनूं चाहीदा तूं लै ला पता ते उदों लगना जदों हाथी ने अपना पैर मेरी गोगड़ दे उते रखना ते टमाटर वांगू पी के रख देना ते संगत जी इहने कुछ कच्चियां नूं नाल रलाया कहिंदा गल सुनो मेरी अज वारी मेरी आई आ कल नूं तुहाडी आउणी आ अज मैनूं मरवाउण नूं फिरदे आ कल नूं तुहानूं मरवा देना इहदे नालों चंगा आ आओ आपो अपने घरां नूं चलीए अपनी जान बचाईए रात पवेगी पिछले पासिओं कंध तों रस्सा पा के लमक के आपो अपने घरां नूं चले जावांगे इन्हें रस्सा लमकाया और नाल दे कहिंदे गल सुन तू आ बंदा भारा ते रस्सा आ माड़ा जे किते रस्सा टुट गया साडा की बणू पहलां सानू उतरन दे ओ उतर गए जदों इहदी वारी आई ए उतरन लगा ते संगत जी इहदे बोझ दे नाल रस्सा गया टुट ए खराक दे के नीचे गिरिया ते इहदा अपना बोझ इहदी लत दे उत्ते पै गया इहदी लत टुट गई नाल दे नूं कहिंदा गल सुनो मैनू मोढ़ियां ते चुक के घर पहुंचाओ वह भी बिटर बिटर देखण भी इहो जे बंदे नूं जा ते रब चुके जा करेन चुके भी किहड़ा पर उहना औखा सौखा हो के इहनूं इहदे घर पहुंचाया इह घर गिया कोठड़ी दे विच जदों लुकिया ना इक सप्प आया इहदे सप्प लड़िया ते दुनी चंद मर गया की होया गुरु तों बेमुख हो के मुसा भजिया मौत तो ओदे अगे मौत खड़ी गुरु तो बेमुख हो के कच्चा पिल्ला दुनी चंद मसंद मर गया उधर अगला दिन चढ़िया जालमा ने मट्टा दे मट हाथी नु शराब दे पियाया ओदे मथे दे उत्ते बनिया लोहे दियां सत तबियां ओदी सुंड दे नाल जोर दी पान वालियां तलवारां लटकाईयां उत्ते पाया लोहे दा चुल्ल ते हाथी वधदा आ रिहा इधर सिख महाराज दे कोल आए महाराज ओदे रातों रात तुहाडा हाथी हरण हो गया महाराज हुण हाथी दा मुकाबला कौन करेगा महाराज निगाह पै गई अपने जरनीलां दे वल बाबा बचित्र सिंह बैठा बाबा उदय सिंह बैठा
ਬਾਬਾ ਬਚਿੱਤਰ ਸਿੰਘ ਮਧਰੇ ਜੇ ਕਦਮ ਮਲ ਗਿਆ, ਕਹਿੰਦਾ ਮਹਾਰਾਜ ਮੇਰੇ ਵੱਲ ਇਸ਼ਾਰਾ ਕਰ ਦਿਓ, ਮਹਾਰਾਜ ਆਪ ਜੀ ਦਾ ਥਾਪੜਾ ਚਾਹੀਦਾ, ਇੱਕ ਹਾਥੀ ਤੇ ਕੀ ਮੈਂ ਹਜ਼ਾਰਾਂ ਹਾਥੀਆਂ ਦਾ ਮੁਕਾਬਲਾ ਕਰਨ ਨੂੰ ਤਿਆਰ ਪਰ ਤਿਆਰ ਆ। ਭਾਈ ਬਚਿੱਤਰ ਸਿੰਘ, ਇਹ ਦਸ ਭਰਾ ਨੇ, ਦਸ ਇਹ ਸੱਤ ਸ਼ਹੀਦ ਹੁੰਦੇ ਆ, ਇਹਨਾਂ ਦੇ ਬਾਪੂ ਦੀ ਭਾਈ ਮਨੀ ਸਿੰਘ ਉਹ 12 ਭਰਾ ਨੇ, 11 ਸ਼ਹੀਦ ਹੁੰਦੇ ਆ, ਇੱਕ ਬਚਪਨ ਦੇ ਵਿੱਚ ਪ੍ਰਲੋਕ ਸੁਧਾਰ ਜਾਂਦੇ ਆ। ਭਾਈ ਮਨੀ ਸਿੰਘ ਦੇ 10 ਪੋਤੇ ਨੇ, 10 ਦੇ 10 ਪੋਤੇ ਸ਼ਹੀਦ ਹੁੰਦੇ ਆ। ਭਾਈ ਮਨੀ ਸਿੰਘ ਦੇ ਦਾਦਾ ਜੀ ਬਾਬਾ ਬੱਲੂ ਜੀ ਉਹ ਵੀ ਸ਼ਹਾਦਤਾਂ ਦੇ ਜਾਮ ਪੀਂਦੇ ਆ। ਭਾਈ ਬਚਿੱਤਰ ਸਿੰਘ, ਭਾਈ ਚਿੱਤਰ ਸਿੰਘ, ਭਾਈ ਉਦੈ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਅਨਕ ਸਿੰਘ, ਭਾਈ ਦੇਸਾ ਸਿੰਘ, ਭਾਈ ਬਰਿਆਮ ਸਿੰਘ, ਭਾਈ ਭਗਵਾਨ ਸਿੰਘ ਤੇ ਭਾਈ ਗੁਰਬਖਸ਼ ਸਿੰਘ, ਇਹ 10 ਜਰਨੈਲ ਨੇ, 7 ਨੇ ਸ਼ਹਾਦਤਾਂ ਦੇ ਜਾਮ ਪੀਤੇ। ਬਾਬਾ ਬਚਿੱਤਰ ਸਿੰਘ, ਜਦੋਂ ਮਹਾਰਾਜ ਨੇ ਕਿਹਾ ਬਚਿੱਤਰ ਸਿੰਘ ਤੂੰ ਸਾਡਾ ਗੁਰੂ ਕਾ ਬੱਬਰ ਸ਼ੇਰ ਏ, ਹੁਣ ਹਾਥੀ ਦਾ ਮੁਕਾਬਲਾ ਹਾਥੀ ਨਹੀਂ ਸਾਡਾ ਬੱਬਰ ਸ਼ੇਰ ਬਚਿੱਤਰ ਸਿੰਘ ਕਰੇਗਾ। ਬਚਿੱਤਰ ਸਿੰਘ ਦਾ ਲੂਣ ਨੂੰ ਜੋਸ਼ ਦੇ ਨਾਲ ਭਰ ਗਿਆ, ਮਹਾਰਾਜ ਦੇ ਕੋਲ ਆ ਗਿਆ। ਮਹਾਰਾਜ ਨੇ ਇੱਕ ਦਿੱਤਾ ਨਾਗਣੀ ਵਰਸ਼ਾ, ਇੱਕ ਦਿੱਤਾ ਉੱਡਣਾ ਘੋੜਾ, ਆਪਣੇ ਗਲ ਦੇ ਨਾਲ ਲਾ ਕੇ ਬਖਸ਼ਾਂ ਭਰੀ ਦਿੱਤੀ ਕਾਂਡੇ ਉੱਤੇ ਥਾਪੀ, ਤੇ ਜਦੋਂ ਵੇਖਿਆ ਨਾ ਹਾਥੀ ਆਉਂਦਾ, ਮਹਾਰਾਜ ਕਹਿੰਦੇ ਬਚਿੱਤਰ ਸਿੰਘ ਉਹ ਵੇਖ ਕੀ ਤੁਰੇ ਆਉਂਦਾ, ਕਹਿੰਦਾ ਮਹਾਰਾਜ ਉਹ ਤੇ ਇਦਾਂ ਲੱਗਦਾ ਵੀ ਜਿੱਦਾਂ ਕੱਟਾ ਤੁਰੇ ਆਉਂਦਾ। ਮਹਾਰਾਜ ਆਪ ਜੀ ਦੀ ਕਿਰਪਾ ਚਾਹੀਦੀ ਆ, ਸੱਚੇ ਪਾਤਸ਼ਾਹ ਜੀ ਮੈਂ ਇੱਕ ਹਾਥੀ ਕੀ ਹਜ਼ਾਰਾਂ ਹਾਥੀਆਂ ਦਾ ਮੁਕਾਬਲਾ ਕਰਨ ਨੂੰ ਤਿਆਰ ਆ। ਇੱਥੇ ਕੱਦ ਕੁੱਦ ਨਹੀਂ ਵੇਖੇ ਜਾਂਦੇ, ਇੱਥੇ ਵੇਖੇ ਜਾਂਦੇ ਆ ਹੌਸਲੇ, ਇੱਥੇ ਵੇਖੀਆਂ ਜਾਂਦੀਆਂ ਦਲੇਰੀਆਂ। 7 ਤੇ 9 ਸਾਲ ਦੀ ਉਮਰ ਅੰਦਰ ਸਰਹੰਦ ਦੀਆਂ ਨੀਹਾਂ 'ਚ ਖੜ ਕੇ ਕਿਹਾ ਕਿ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਤੇ ਸੰਗਤ ਜੀ, ਗੁਰੂ ਕਾ ਸ਼ੇਰ ਬਚਿੱਤਰ ਸਿੰਘ ਜਦੋਂ ਹੋਇਆ ਘੋੜੇ ਤੇ ਸਵਾਰ, ਕਹਿੰਦੇ ਸ਼ੇਰ ਬੰਗ ਗੱਜਦਾ ਤੇ ਆਖਦਾ ਰਠੌੜ ਸਿੰਘ ਹਾਥੀ ਕਿਹੜੀ ਚੀਜ਼, ਇਹਦਾ ਬਖਤ ਨੂੰ ਭਜਾ ਦਿਆਂ, ਸੀਸ ਪਾ ਕੇ ਨੇਤਰਾਂ ਸਮੇਰ ਦੀ ਮਧਾਣੀ ਵਿੱਚ ਸਾਗਰ ਫਰੋ ਰਤਨ ਲਿਆ ਦਿਆਂ, ਇੰਦਰ ਨੂੰ ਅਸਮਾਂ ਉਤਾਰਾ ਇੱਕ ਪਲ ਵਿੱਚ, ਚੰਦ ਤੇ ਸੂਰਜ ਨੂੰ ਆਕਾਸ਼ੋਂ ਹੇਠਾਂ ਲਾ ਦਿਆਂ। ਫੌਜ ਬਾਈ ਧਾਰੀਆਂ ਦੀ ਕੋਮਲਾ ਹੈ ਗੱਲ ਕਿਹੜੀ, ਭੱਜਦੀ ਹੰਡੂਰ ਵੱਲ ਹੁਣੇ ਹੀ ਵਿਖਾ ਦਿਆਂ। ਇਹ ਹੋ ਗਿਆ ਘੋੜੇ ਤੇ ਸਵਾਰ, ਇਹਨੇ ਪੜਿਆ ਕਾਹੜ ਦੂੰ ਕਾਤੀ ਕਟਾਰੀ ਕੜਾਕੰ ਤਾਕੜ ਦੂੰ ਤੀਰੰਗ ਤੋਕਰ ਤਰਾਕੰ, ਚਾਗੜ ਦੂੰ ਨਾਗੜ ਦੂੰ ਤਾਕੜ ਦੂੰ ਬਾਜੇ, ਗਾਗੜ ਦੂੰ ਗਾਜੀ ਮਹਾ ਗੱਜ ਗਾਜੇ, ਸੂਰਮਾ ਮਾਰ ਕੇ ਬਲਾ ਕੀ ਹੋ ਗਿਆ ਘੋੜੇ ਤੇ ਸਵਾਰ, ਹਵਾ ਦੇ ਨਾਲ ਗੱਲਾਂ ਕਰਦਾ ਘੋੜਾ ਤਕੜ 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 ਕਰਦਾ, ਜਦੋਂ ਆਇਆ ਹਾਥੀ ਦੇ ਕੋਲ ਸੂਰਮੇ ਨੇ ਪੜਿਆ ਖੰਡ ਬੇਹੰਡੰ ਖਦਲ ਖੰਡੰ ਅਤਰਨ ਮੰਨੰ ਵਰਪੰਠੰ ਦੰਡੇ ਖੰਡ ਤੇਜ ਪ੍ਰਚੰਡ ਜੋਤ ਮੰਨੰ ਮਾਨ ਪ੍ਰਭੰ ਸੰਤਾ ਕਰਨ ਦੁਰਮਤ ਦਰਨ ਕਿਲਵੇ ਖਰਨ ਅਸਰਨ, ਜੈ ਜੈ ਜਗ ਕਾਰਨ ਸ੍ਰਿਸ਼ਟੀ ਉਬਾਰਨ ਮਮ ਪ੍ਰਿਤ ਪਾਰਨ, ਜੈ ਤੇਗੰ ਜੈ ਤੇਗੰ ਜਾ ਤੇਗੰ, ਸੂਰਮੇ ਨੇ ਪੜਿਆ ਜਗਣ ਮਾਮਾ ਬਾਜੀ ਉਪਰ ਨੁਸਾ ਨੇ ਕਾਓ ਖੇ ਜੋ ਮੰਡ ਸੂਰਮਾ ਅਬ ਜੂ ਜਿਨ ਕੋ ਦਾਓ, ਸੂਰਾ ਸੋ ਪਹਿਚਾਨੀ ਜਿਹੜਾ ਦਿਨ ਕਹੇ ਤੋ ਪਰਜਾ ਪਰਜਾ ਕਬੂ ਨਾ ਛੱਡ ਖੇਤ, ਜਦੋਂ ਤੱਕਿਆ ਹਾਥੀ ਨੂੰ ਮਾਰ ਦੇ ਥੱਲੇ ਉਹਨੇ ਕਰਦਾ ਧੂਲਿਆ ਨਾਗਣੀ ਵਰਸ਼ਾ, ਛੱਡ ਕੇ ਜੈਕਾਰਾ ਮਾਰ ਕੇ ਲਲਕਾਰਾ ਹਾਥੀ ਦੇ ਮੱਥੇ ਦੇ ਉੱਤੇ ਵਾਰ ਕੀਤਾ ਬਲਬਲਾ ਵਾਰ, ਗੁਰੂ ਦਸ਼ਮੇਸ਼ ਦਾ
ਥਾਪੜਾ ਗੁਰੂ ਦਸ਼ਮੇਸ਼ ਦਾ ਹੋ ਜੋਦਾ ਹੋ ਗਿਆ ਏ ਰਣ ਨੂੰ ਤਿਆਰ ਉਹਨੇ ਛੱਡਿਆ ਜਕਾਰਾ ਸੋਹਣੇ ਹਾਲ ਦਾ ਪਹਾੜੋਂ ਛੁੱਟਦਾ ਜਿਵੇਂ ਝਰਨਾ ਪਹਾੜੋਂ ਛੁੱਟਦਾ ਪਈ ਮੱਥੇ ਵਿੱਚੋਂ ਖੂਨ ਦੀ ਫੁਹਾਰ ਜਿਵੇਂ ਝਰਨਾ ਪਹਾੜੋਂ ਛੁੱਟਦਾ ਪਹਾੜੋਂ ਛੁੱਟਦਾ ਹੋ ਪਈ ਮੱਥੇ ਵਿੱਚੋਂ ਖੂਨ ਦੀ ਫੁਹਾਰ ਜਿਹੜਾ ਖਾ ਕੇ ਜ਼ਮੀਨ ਉੱਤੇ ਡਿੱਗਿਆ ਹੋ ਮੇਰੀ ਦਾਤ ਓਏ ਜਿਹੜਾ ਖਾ ਕੇ ਜ਼ਮੀਨ ਉੱਤੇ ਡਿੱਗਿਆ ਹੋ ਹੱਥੀ ਸੰਗੀਆਂ ਨਾ ਬਾਰ ਸਹਾਰ ਜਿੱਤ ਮੁੜਿਆ ਰਣਾ ਚੋਂ ਵੀ ਲਿਆ ਹੋ ਕਲਗੀ ਵਾਲੇ ਦਾ ਬਰ ਖੁਰਦਾਰ ਯਾਦ ਰਪਾ ਰਹਿੰਦੀਆਂ ਮਰਦਾ ਤੇਰੀਆਂ ਚੱਕ ਵਿੱਚ ਰਹਿੰਦੀਆਂ ਬਚਿੱਤ ਸਿਆਂ ਤੇਰੀਆਂ ਹਾਂ ਜੀ ਹਾਂ ਬਰਤਰੀਆਂ ਜਾ ਹਾਂ ਇੱਕ ਬੋ ਹੈ ਜੋ ਬਦਲ ਜਾਤੇ ਹੈ ਜ਼ਮਾਨੇ ਕੇ ਸਾਥ ਸਾਥ ਲੇਕਿਨ ਮਰਦ ਬੋ ਹੈ ਜੋ ਜ਼ਮਾਨੇ ਕੋ ਬਦਲ ਦੇਤੇ ਮਰਦ ਜੋ ਕਹਤੇ ਹੈ ਵੋ ਕਰਕੇ ਦਿਖਾ ਦੇਤੇ ਹੈ ਬਾਬਾ ਬਚਿੱਤਰ ਸਿੰਘ ਉਹਨੇ ਕੀਤਾ ਨਾਗਣੀ ਵਰਸ਼ੇ ਦਾ ਵਾਰ ਸੱਤ ਤਵੀਆਂ ਸੰਗਤ ਜੀ ਸੱਤ ਤਵੀਆਂ ਚੀਰ ਕੇ ਹਾਥੀ ਦੇ ਮੱਥੇ ਦੇ ਉੱਤੇ ਵਾਰ ਕੀਤਾ ਜਦੋਂ ਖਿੱਚਿਆ ਨਾਗਣੀ ਵਰਸ਼ਾ ਤੇ ਖੂਨ ਦਾ ਫੁਹਾਰਾ ਨਿਕਲਿਆ ਹਾਥੀ ਆਪਣੀਆਂ ਫੌਜਾਂ ਨੂੰ ਪੈਰਾਂ ਥੱਲੇ ਲਤਾੜਦਾ ਚੰਗਿਆੜਾ ਮਾਰਦਾ ਵਾਪਸ ਭੱਜਿਆ ਜਾਂਦਾ ਕੇਸਰੀ ਚੰਦ ਚ ਸਵਾਲੀਆ ਰਾਜਾ ਜਦੋਂ ਲੱਗਿਆ ਭੱਜਣ ਬਾਬੇ ਉਦੈ ਸਿੰਘ ਨੇ ਧੂ ਕੇ ਮਿਆਨ ਚੋਂ ਤਲਵਾਰ ਕਹਿੰਦੇ ਖਿੱਚਦੇ ਮੈਦਾਨੇ ਜੰਗ ਤੇ ਜਦੋਂ ਸੂਰਮੇ ਵੱਡ ਵੱਡ ਢੇਰ ਲਾਈ ਜਾਂਦੀ ਟੁੱਕ ਸਥਰ ਵਿਛਾਈ ਜਾਵੇ ਜਾਲਮਾਂ ਦੇ ਪਿੰਦੀ ਜਾਵੇ ਧਰਤੀ ਵੀ ਖੂਨ ਭਰ ਬੁੱਕ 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 ਪਰ ਖੂਨ ਪਿੰਦੀ ਤੇਗ ਲੱਭੀ ਜਾਵੇ ਅਸਮਾਨੀ ਬਿਜਲੀ ਜੋ ਬੱਦਲਾਂ ਚੋਂ ਲੁੱਕ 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 ਲੱਭੀ ਜਾਵੇ ਓਏ ਤੇਗ ਅੱਗੇ ਵਧੀ ਜਾਵੇ
खून दियां कुरलियां मुहां ते मारे थक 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 चफेरा सारा लाल रंग रंगी जावे हुंदी ना पछाण भावे देखी जावे चक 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 देखदा भी मुद्दे मुंह डिग पिंदा ललकार योदा वार करदा रुक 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 योदे ने मैदाने जंग गज दे जिंद सवाड़िया लांडरा वालिया कहानी ओदो जांदी मुक मुक एक ही तेग दा वार करके कद्दू वर्गा सिर भगा के मारिया नेजे उते टंग के महाराज दे चरणा च भेंट कीता ते महाराज ने गल दे नाल लाया सिरों पाओ दी बख्शिश कीती। बहुत ही सत्कारयोग वीर जसप्रीत सिंह जी जिन्हां वीरां दे बहुत बड़े उद्यम उपराले ने गुरद्वारा श्री गुरु सिंह सभा ते संगत जी आप समुचियां संगतां दे सहयोग दे नाल अज दे समागम लिखे गए ते उथे वर्ल्ड फेमस गतका अखाड़ा बुढ़ा दल गतका अखाड़ा जथेदार वीर रविंद्रपाल सिंह जी जिन्हां दे नाल भरावां तों वध के प्यार आ बहुत अदब सत्कार दिंदे आ उह वी हाजरियां दे रहे आ बेअंत मान खुले गफे ढाडी जिथे लई भेजे जा रहे आओ पांच कु मिंट आप जी दे होर लैणे आ क्योंकि अज वर्ल्ड दे अंदर बहुत बड़ा माण ते सत्कार मिले आ टोपी भावें सोने की लीला पग का मुकाबला नहीं कोई जिथे करोड़ां व्यू उथे सब तो वड्डी जिहड़ी प्राप्ति आ 200 तो वध नौजवान वीरां ने अज केस रखण दा प्रण कीता सिरां उत्ते दस्तारां सजाउणियां शुरू कर दित्तियां ते महाराज दियां मेहरां होईयां बहुत जल्द संगत जी ओह कल की तर दे खंडे बाटे दी पौल भी लैणगे प्यो मिल जे कल की तर वरगा माता साहिब कौर जी मां मिल जे मैं होर की लेना दुनिया तो मैनू आनंदपुर शहर ग्रां मिल जे बहुत जल्द नवे नगमे लैके हाजिर हो रहे हां पग दा मुकाबला टू संतां संत जरनैल सिंह खालसा पिंडरां वाले उन्हां दे नगमे ते आओ मैं नगमा कमा के महंगे मुल मिली आ सरदारी सिंघां नूं अज कौडियां दे पट्टे भाई जानियो पग्गां दुमालियां जिहां नी कितों रोब लभणा लख टोपियां नाल सेल्फियां लाई जानियो जेड़ी धौण ना सी चुकी जालमा अगे हुण नाइयां मूरे बैठ झुकाई जानियो लांडरां वाले आ कड़े पग दा मुकाबला नी कोई जिनूं फैशनां दे हर चढ़ाई जानियो शेर पिंजरे च वी चाहे जान डके पर इजड़ा दे वांगू कदे तुन्ने ना जान शिकार करके चाहे ला लेन खला ओए भेड़ा वांगू शेर कदे मुन्ने ना जान भेड़ा वांगू शेर कदे मुन्ने ना जान मुन्ने ना जान हो कोहे नूर जिहा ओ हीरा कोहे नूर जिहा ओ हीरा कोहे नूर जिहा जी में मिलदा नहीं जागी उते कोई टोपी भावे सोने दी लैला टोपी भावे सोने दी लैला पर पग दा मुकाबला नहीं कोई टोपी भावे सोने दी लैला पर पग दा मुकाबला नी कोई रीस साडी नहीं होनी तेथों बल्लिया साडी नहीं होनी तेथों बल्लिया पानी अग दा मुकाबला नहीं कोई टोपी भावे सोने दी लैला टोपी भावे सोने दी लैला पर पग दा मुकाबला नहीं कोई टोपी भावे सोने दी लैला पर पग दा मुकाबला नहीं कोई हथ पाले ना किते असी करदे लिहाज दिया जुजार गोलियां करे ओ गल्लां सच्चियां गोलियां करे ओ गल्लां सच्चियां सज्जन ठग दा मुकाबला
ਮੁਕਾਬਲਾ ਨਹੀਂ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਹੋ ਟੋਪੀ ਭਾਵੇਂ ਸੋਨੇ ਦੀ ਲੈ ਲਾ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ, ਪਰ ਪੱਗ ਦਾ ਮੁਕਾਬਲਾ ਨਹੀਂ ਕੋਈ। ਹਾਂ ਬਾਜ ਗੁੱਟੀ ਉੱਤੇ ਫਿਰਦਾ ਹੈ ਖੇਡਦਾ, ਓਏ ਬਾਪੂ ਦੀ ਤਾਂ ਮੌਜ ਵੱਖਰੀ। ਮੀਰਪੁਰੀਆ ਸਿਰ ਵੱਢ ਸਜੇ ਆ, ਤਾਈਓ ਸਾਡੀ ਫੌਜ ਵੱਖਰੀ। ਪੈਂਦਾ ਫਰਕ ਨਾ ਕੁੱਤਿਆਂ ਦੇ ਭੌਂਕਿਆਂ, ਕਦੇ ਸ਼ੇਰਾਂ ਵਾਲੀ ਤੋਰ ਨੂੰ। ਸਾਨੂੰ ਆਪਣਾ ਸਟਾਈਲ ਬਾਪੂ ਦੇ ਗਿਆ, ਨਾ ਫੋਲੋ ਕਰਾਂ ਕਿਸੇ ਹੋਰ ਨੂੰ। ਇੰਨੀਆਂ ਕੁ ਹਾਜ਼ਰੀਆਂ ਢਾਡੀ ਜਥੇ ਤੋਂ ਪ੍ਰਵਾਨ ਕਰਿਓ, ਹੋਲੇ ਮਹੱਲੇ ਦੇ ਪਾਵਨ ਪਵਿੱਤਰ ਦਿਹਾੜੇ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਬਾਣੀ .net ਦੇ ਉੱਤੇ ਪ੍ਰੋਗਰਾਮ ਦਾ ਲਾਈਵ ਟੈਲੀਕਾਸਟ ਹੋ ਰਿਹਾ। ਵੀਡੀਓ ਵਾਲੇ ਵੀਰਾਂ ਦਾ, ਸਾਊਂਡ ਵਾਲੇ ਵੀਰਾਂ ਦਾ ਧੰਨਵਾਦ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ, ਬਹੁਤ ਹੀ ਸਤਿਕਾਰਯੋਗ ਭਾਈ ਜਸਪ੍ਰੀਤ ਸਿੰਘ ਜੀ, ਜਿਨ੍ਹਾਂ ਵੀਰਾਂ ਦੇ ਉਪਰਾਲੇ ਸਦਕਾ ਆਪ ਰੱਬ ਵਰਗੀਆਂ ਸੰਗਤਾਂ ਦੇ ਜੋੜੇ ਝਾੜੇ ਆ। ਦਿਲੋਂ ਧੰਨਵਾਦ, ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਗੁਰੂ ਕੇ ਵਜ਼ੀਰਾਂ ਦਾ ਧੰਨਵਾਦ, ਕੋਟਾਨ ਕੋਟਾਨ ਸ਼ੁਕਰ, ਧੰਨਵਾਦ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਹੜੇ ਸੰਗਤਾਂ ਨੂੰ ਦਰਸ਼ਨ ਦਾਰੇ ਦੇ ਕੇ ਨਦਰੋ ਨਦਰ ਨਿਹਾਲ ਕਰ ਰਹੇ ਆ। ਇੰਨੀਆਂ ਕੁ ਹਾਜ਼ਰੀਆਂ ਢਾਡੀ ਜਥੇ ਤੋਂ ਪ੍ਰਵਾਨ ਕਰਿਓ, ਗੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।